लेटेस्ट अपडेट सब तो पहला देखने लई सब्सक्राइब करो चैनल पंजाब ते प्रेस करो बेल आइकन। बलवंत सिंह राजुआणा वालों भेजी चिट्ठी तो बाद सिख संगतां अचंभे च पईआं होईआं ने क्योंकि राजुआणा ने अपनी चिट्ठी च अकाली भाजपा नूं वोट पाउण दी अपील कीती है। हुण इस मुद्दे ते अपने विचार सांझे करन लई साडे नाल फोन लाइन ते जुड़ चुके ने यूनाइटेड सिख पार्टी प्रधान भाई जसविंदर सिंह जी, आओ जानदे आ उन्हां दे विचार। हां जी जसविंदर सिंह जी, भाई राजुआणा ने अपनी चिट्ठी च अकाली भाजपा नूं वोट पाउण दी अपील कीती है, तुसीं की कहना चाहुंदे हो? देखो जी रीना जी, जेड़ी अपील भाई राजुआणा ने कीती है जी, मैं ते पूरे पंजाब दी जेड़ी सिख संगत है, पूरा पंथ है, खालसा पंथ है, ओ उना दे इस चिट्ठी दे नाल बिल्कुल सहमत नहीं, क्योंकि ओ ओही अकाली भाजपा सरकार दी गल कर रहे ने जिन्हां ने भाई जसपाल सिंह चौड़सिधवां दी गोली मार के उन्हूं शहीद किया सी। एक भाई जसपाल सिंह चौड़सिधवां कौन है? ओ नौजवान, ओ सिख नौजवान है, जेड़े सिख नौजवान ने भाई राजुआणा दी रिहाई दे बदले गोली खाती सी पंजाब पुलिस दी, ते पंजाब पुलिस नूं कहिंदे हुक्म दित्ता सीगा सरदार प्रकाश सिंह बादल ते अकाली भाजपा सरकार ने, ते हुण भाई राजुआणा केड़ी शर्तां ते केड़ी गल्लां ते आधार ते इह कह रहे ने वी असीं शहादत जिहड़ी उहनां दी अकाली भाजपा दी मदद करो। थोड़े दिन पहलां जसपाल सिंह चौड़सिधवां दे पिता ने जेड़े उन्हां दी भी स्टेटमेंट आई सी भी जे अकाली भाजपा की मदद करनी सी मेरे पुत नूं क्यों शहीद करवाया। सो यह बड़ा ही उन्हां दा मनभागा फैसला वा, मतलब पूरे पंजाब च खालसा पंथ इस गल दा बड़े वड्डे पद्धर ते विरोध हो रहा जी। जसविंदर जी, तुहानूं पता है भी सिख संगतां वल्लों जिहड़ा बादल परिवार नूं गदार कहा जा रहा, पर उसदे बावजूद भी भाई राजुआणा ने उन्हां दे हक च हां दा नारा क्यों मारिया? देखो जी ए तां भाई राजुआणा नूं पुछ के ही पता लगूगा, इहदे बारे तां मैं कुछ कह नहीं सकदा, पर हां एक गल जरूर है भी जिहड़ी इह गल्लां ने अकाली भाजपा दी मदद करन वालियां, इह सिख कौम नाल गद्दारी करन वाली जिहड़ी गल्लां ने, उहनां गल्लां वल इशारा किते ना किते जरूर कर रहियां ने। ते भाजपा भी कौन है इह भी सानूं पता, जिन्ने भी पंजाब दे हक्कां उत्ते डाका पै रहा भाजपा उहदे लई सब तों मोहरी है। फिर सब तो वड्डी गल है कि जिन्ने भी पंजाब दे अंदर गोलीकांड होए ने वह सारे अकाली भाजपा दे सरकार दे समय होए ने, भावे 78 दा होया है, भावे नकोदर गोलीकांड होया, भावे इत्थे बरगाड़ी गोलीकांड होया, लुधियाना गोलीकांड होया, या गुरदासपुर वेले जिहड़ा भाई जसपाल सिंह चौड़सिधवां शहीद होए ने वह भी बादल सरकार दे समय होया, ते जिन्नी भी बेअदबियां होईयां वह भी बादल सरकार दे समय होईयां। ਅਸੀਂ ਕਿੱਦਾਂ ਖਾਲਸਾ ਪੰਥ ਇਸ ਗੱਲ ਨੂੰ ਅਸੈਪਟ ਕਰ ਲਵੇ ਕਿ ਅਸੀਂ ਉਹਨਾਂ ਦੀ ਮਦਦ ਕਰਾਂਗੇ, ਇਹ ਤਾਂ ਕਦੇ ਹੋ ਹੀ ਨਹੀਂ ਸਕਦਾ ਜੀ। ਇਸ ਹਾਂ ਦੇ ਨਾਅਰੇ ਪਿੱਛੇ ਕਾਰਨ ਮਤਲਬ ਸਿਆਸੀ ਰੰਗ ਕਹਾਂਗੇ ਜਾਂ ਕੁਝ ਹੋਰ, ਕਿਉਂਕਿ ਧਿਆਨ ਸਿੰਘ ਮੰਡ ਵੱਲੋਂ ਇਸ ਨੂੰ ਸਿਆਸੀ ਰੰਗ ਕਿਹਾ ਗਿਆ, ਤੁਸੀਂ ਕੀ ਕਹਿੰਦੇ ਹੋ? ਦੇਖੋ ਜੀ ਇਹ ਬਿਲਕੁਲ ਸਿਆਸੀ ਰੰਗਤ ਹੈ, ਕਿਉਂਕਿ ਜਦੋਂ ਭਾਈ ਬਲਵੰਤ ਸਿੰਘ ਰਾਜੋਵਾਲਾ ਨੇ ਖੰਡੇ ਬਾਟੇ ਦੀ ਪੋਹ ਲੈ ਛਕਣ ਦੀ ਮੰਗ ਕੀਤੀ ਸੀ, ਅੰਮ੍ਰਿਤ ਛਕਣ ਦੀ ਮੰਗ ਕੀਤੀ ਸੀ, ਤਾਂ ਉਹਨਾਂ ਨੂੰ ਖੁਦ ਦਮਦਮੀ ਟਕਸਾਲ ਅਤੇ ਹੋਰ ਜਿਹੜੇ ICPC ਦੇ ਅਦਾਰੇ ਉਹਨਾਂ ਨੇ ਆਪ ਜਾ ਕੇ ਅੰਮ੍ਰਿਤ ਛਕਾਇਆ ਸੀ ਜੇਲ੍ਹ ਦੇ ਅੰਦਰ, ਤੇ ਜਦੋਂ ਨਾਭਾ ਜੇਲ੍ਹ ਦੇ ਸਿੰਘਾਂ ਨੇ ਮੰਗ ਕੀਤੀ ਸੀ ਅੰਮ੍ਰਿਤ ਛਕਾਉਣ ਨੂੰ, ਤੇ ਇੱਥੇ 100 ਦੇ ਨੇੜੇ ਲੋਕ ਹੈਗੇ ਨੇ ਸਿੱਖ ਸੰਗਤ ਹੈਗੀ ਹੈ ਵੀ ਜਿਹੜੀ ਜੇਲ੍ਹਾਂ 'ਚ ਬੰਦ ਉਹ ਅੰਮ੍ਰਿਤ ਮਤਲਬ ਛਕਣਾ ਚਾਹੁੰਦੀਆਂ ਨੇ। ਇੱਕ ਪਾਸੇ ਤਾਂ ਰਾਜੋਵਾਲਿਆਂ ਨੂੰ ਮਤਲਬ ਉਸ ਸਮੇਂ ਅਕਾਲੀ ਭਾਜਪਾ ਸਰਕਾਰ ਨੇ ਪਰਮਿਸ਼ਨ ਦਿੱਤੀ ਸੀ ਤੇ ਉਹਨੂੰ ਅੰਮ੍ਰਿਤ ਛਕਣ ਦੀ ਜਿਹੜੀ ਇਜਾਜ਼ਤ ਦਿੱਤੀ ਗਈ ਹੈ ਸੀ, ਤੇ ਉਹਨੂੰ ਅੰਮ੍ਰਿਤ ਛਕਾਇਆ ਵੀ ਗਿਆ ਖੰਡੇ ਬਾਟੇ ਦੀ ਪੋਲ, ਤੇ ਜਿਹੜੇ ਦੂਜੇ ਸਿੱਖ ਸੀਗੇ ਉਹਨਾਂ ਤੇ ਪਾਬੰਦੀ ਲਾਈ ਗਈ ਕਿ ਇਹਨਾਂ ਨੂੰ ਉੱਥੇ ਅੰਮ੍ਰਿਤ ਨਹੀਂ ਛਕਾਇਆ ਜਾਊਗਾ। ਆਪਾਂ ਇਸੇ ਗੱਲ ਤੋਂ ਅੰਦਾਜ਼ਾ ਲਾ ਸਕਦੇ ਹਾਂ ਕਿ ਇਹ ਸਾਰਾ ਕੁਛ ਹੈ ਕਿ ਰਾਜਨੀਤਿਕ ਜਿਹੜੇ ਲੋਕ ਨੇ ਉਹਨਾਂ ਦੇ ਰਾਹੀਂ ਇਹ ਸਾਰਾ ਸ਼ਡਿਅੰਤਰ ਰਚਿਆ ਹੋਇਆ, ਉਹੀ ਜਿਹੜੀ ਚਾਲਾਂ ਨੇ ਉਹ ਚੱਲੀ ਜਾ ਰਹੀਆਂ ਨੇ। ਉਸੇ ਇੱਕ ਚਾਲ ਦਾ ਹਿੱਸਾ ਭਾਈ ਬਲਵੰਤ ਸਿੰਘ ਰਾਜੋਵਾਲਾ ਉਹ ਮੈਨੂੰ ਲੱਗਦਾ ਬਣਦੇ ਨਜ਼ਰ ਆ ਰਹੇ ਨੇ। ਤੁਹਾਨੂੰ ਕੀ ਲੱਗਦਾ ਜਿਹੜੇ ਸਿੱਖ ਸੰਗਤਾਂ ਨੇ ਉਹ ਰਾਜੋਵਾਲਾ ਦੀ ਇਸ ਅਪੀਲ ਨੂੰ ਪ੍ਰਵਾਨ ਕਰਨਗੀਆਂ ਜਾਂ ਨਹੀਂ? ਦੇਖੋ ਰੀਨਾ ਜੀ, ਤੁਸੀਂ ਖੁਦ ਵੀ ਸੋਸ਼ਲ ਮੀਡੀਆ ਤੇ ਫੋਲੋ ਕਰਦੇ ਹੋ ਸਾਰਾ, ਹਨਾ ਚੈਨਲ ਤੁਹਾਡਾ ਬਹੁਤ ਵਧੀਆ, ਲੋਕਾਂ ਦੇ ਵਿੱਚ ਇੱਕ ਪਛਾਣ ਬਣੀ ਹੋਈ ਹੈ, ਤੁਹਾਨੂੰ ਸਾਰੀ ਜਾਣਕਾਰੀ ਇਸ ਗੱਲ ਦੀ ਕਿ ਸੋਸ਼ਲ ਮੀਡੀਆ ਤੇ ਉਹਨਾਂ ਦੀ ਚਿੱਠੀ ਤੋਂ ਬਾਅਦ ਉਹਨਾਂ ਦੀ ਇਮੇਜ ਲੋਕਾਂ ਚ ਕਿੱਦਾਂ ਬਣ ਗਈ ਹੈ ਸਿੱਖ ਪੰਥ ਚ। ਜਿਹੜੇ ਲੋਕ ਉਹਨਾਂ ਦੇ ਫਾਂਸੀ ਦੇ ਦੌਰਾਨ ਉਹਨਾਂ ਨੂੰ ਫਾਂਸੀ ਹੋਣ ਲੱਗੀ ਸੀ ਜਦੋਂ ਐਲਾਨ ਹੋਇਆ ਸੀ, ਉਸ ਦੌਰਾਨ ਕੁਛ ਵੀ ਕਰਨ ਨੂੰ ਤਿਆਰ ਸੀਗੇ ਜੇ ਫਾਂਸੀ ਹੋ ਗਈ, ਤੇ ਉਹੀ ਲੋਕ ਅੱਜ ਉਹਨਾਂ ਦਾ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਬੁਰੇ ਤਰੀਕੇ ਦੇ ਨਾਲ ਵਿਰੋਧ ਕਰ ਰਹੇ ਨੇ। ਸੋ ਮੈਂ ਨਹੀਂ ਸਮਝਦਾ ਉਹਨਾਂ ਦੀ ਚਿੱਠੀ ਦਾ ਕੋਈ ਫਰਕ ਪੈਣਾ,
ਔਰ ਇੱਕ ਗੱਲ ਇਹ ਵੀ ਮੈਂ ਸਮੁੱਚੇ ਇਹੋ ਜਿਹੇ ਲੋਕਾਂ ਨੂੰ ਦੱਸਣਾ ਚਾਹਾਂਗਾ ਜਿਹੜੇ ਸੋਚਦੇ ਨੇ ਕਿ ਬਾਦਲਾਂ ਦੀ ਡੁੱਬਦੀ ਜਿਹੜੀ ਬੇੜੀ ਆ ਕਿਤੇ ਉਹਨੂੰ ਅਸੀਂ ਕਿਨਾਰੇ ਲਾ ਦਾਂਗੇ, ਉਹਨਾਂ ਲਈ ਇੱਕ ਮੈਸੇਜ ਹੈ। ਹੁਣ ਕੋਈ ਵੀ ਬੰਦਾ ਜਿੰਨੀ ਮਰਜ਼ੀ ਕੋਸ਼ਿਸ਼ ਕਰ ਲਵੇ ਬਾਦਲਾਂ ਨੂੰ ਬਚਾਉਣ ਦੀ, ਉਹਨਾਂ ਦੀ ਜਿਹੜੀ ਬੇੜੀ ਹੈ ਉਹ ਡੁੱਬਣ ਕਿਨਾਰੇ ਆ, ਅੱਜ ਡੁੱਬ ਜਾਵੇ ਕੱਲ ਡੁੱਬ ਜਾਵੇ, ਤੇ ਜਿਹੜਾ ਕੋਸ਼ਿਸ਼ ਕਰੂਗਾ ਬਚਾਉਣ ਦੀ ਮੈਂ ਸਮਝਦਾ ਉਹ ਵੀ ਨਾਲ ਹੀ ਡੁੱਬੂਗਾ। ਜਸਵਿੰਦਰ ਜੀ ਇੱਕ ਸਵਾਲ ਤੁਹਾਡੇ ਤੋਂ ਹੋਰ ਪੁੱਛਾਂਗੀ। ਸਿੱਟ ਦੇ ਮੈਂਬਰ ਕੁੰਵਰ ਵਿਜੇ ਪ੍ਰਤਾਪ ਦੀ ਬਦਲੀ ਕਰਵਾਉਣ ਨਾਲ ਸਿੱਖ ਸੰਗਤਾਂ ਨੂੰ ਭਾਰੀ ਠੇਸ ਪਹੁੰਚੀ ਆ, ਤੇ ਤੁਸੀਂ ਕੀ ਕਹਿਣਾ ਚਾਹੁੰਦੇ ਇਹਦੇ ਤੇ? ਦੇਖੋ ਜੀ, ਕੁੰਵਰ ਵਿਜੇ ਪ੍ਰਤਾਪ ਜੀ ਇੱਕ ਇਮਾਨਦਾਰ ਅਫਸਰ ਸੀਗੇ, ਉਹਨਾਂ ਦੀ ਜਦੋਂ ਬਦਲੀ ਕਰਵਾਈ ਗਈ ਹੈ ਪੂਰੇ ਸਿੱਖ ਸੰਗਤਾਂ ਚ ਰੋਹ ਪੈਦਾ ਹੋਇਆ ਸੀਗਾ। ਮੈਂ ਪਹਿਲਾਂ ਵੀ ਇੱਕ ਮੀਡੀਆ ਚ ਸਟੇਟਮੈਂਟ ਦਿੱਤੀ ਸੀ ਉਹਨਾਂ ਦੀ ਬਦਲੀ ਤੋਂ ਬਾਅਦ ਕਿ ਇਸ ਦੀ ਬਦਲੀ ਦਾ ਸਭ ਤੋਂ ਵੱਡਾ ਕਾਰਨ ਹੈਗਾ ਡੇਰਾ ਸੱਚਾ ਸੌਦਾ, ਕਿਉਂਕਿ ਉਹਨਾਂ ਨੇ ਐਲਾਨ ਕੀਤਾ ਸੀ ਕਿ ਉਹ ਕੁੰਵਰ ਵਿਜੇ ਪ੍ਰਤਾਪ ਜੀ ਡੇਰਾ ਸੱਚਾ ਸੌਦਾ ਗਏ ਸੀਗੇ ਉਹਦੀ ਪੁੱਛਗਿੱਛ ਕਰਨ ਡੇਰਾ ਮੁਖੀ ਦੀ, ਪਰ ਉੱਥੋਂ ਦੀ ਹਰਿਆਣਾ ਪੁਲਿਸ ਨੇ ਉਹਨਾਂ ਦੀ ਪੁੱਛਗਿੱਛ ਨਹੀਂ ਕਰਨ ਦਿੱਤੀ। ਫੇਰ ਉਹਨਾਂ ਨੇ ਕਿਹਾ ਸੀ ਕਿ ਆਉਣ ਵਾਲੇ ਦਿਨਾਂ ਚ ਅਸੀਂ ਕੋਰਟ ਚੋਂ ਪਰਮਿਸ਼ਨ ਲੈ ਕੇ ਡੇਰਾ ਮੁਖੀ ਦੀ ਹੈ ਜਿਹੜੀ ਉਹ ਪੁੱਛਗਿੱਛ ਕਰਾਂਗੇ, ਉਹਨੂੰ ਪੰਜਾਬ ਪੁਲਿਸ ਰਿਮਾਂਡ ਤੇ ਲੈ ਕੇ ਆਊਗੀ, ਇੱਥੇ ਉਹਦੀ ਪੁੱਛਗਿੱਛ ਕਰਾਂਗੇ। ਪਰ ਇਸ ਤੋਂ ਪਹਿਲਾਂ ਉਹਨੂੰ ਪੰਜਾਬ ਪੁਲਿਸ ਰਿਮਾਂਡ ਤੇ ਲੈ ਕੇ ਆਉਂਦੀ ਤਾਂ ਕੁੰਵਰ ਵਿਜੇ ਪ੍ਰਤਾਪ ਦੀ ਬਦਲੀ ਕਰ ਦਿੱਤੀ ਗਈ। ਕਾਰਨ ਇੱਕੋ ਹੈ, ਅਕਾਲੀ ਭਾਜਪਾ ਦੀ ਜਿਹੜੀ ਉਹ ਸਾਰੀ ਸਾਂਝ ਸੀਗੀ ਉਹ ਬਾਹਰ ਆ ਸਕਦੀ ਸੀ, ਇਸ ਲਈ ਕੁੰਵਰ ਵਿਜੇ ਪ੍ਰਤਾਪ ਦੀ ਬਦਲੀ ਹੋਈ ਹੈ। ਇਸ ਤੋਂ ਪਹਿਲਾਂ 6 ਮਹੀਨੇ ਲਗਾਤਾਰ ਬਰਗਾੜੀ ਵਿਖੇ ਮੋਰਚਾ ਲੁਧਿਆਣ ਸਿੰਘ ਮੰਡ ਵੱਲੋਂ ਲਗਾਇਆ ਗਿਆ ਸੀ, ਪਰ ਸਰਕਾਰ ਦੇ ਕਹਿਣ ਤੇ ਉਹਨਾਂ ਨੇ ਉੱਥੋਂ ਜਿਹੜਾ ਮੋਰਚਾ ਉਹ ਚੁੱਕ ਦਿੱਤਾ, ਪਰ ਹੁਣ ਬਰਗਾੜੀ ਮੋਰਚੇ ਦਾ ਦੂਜਾ ਰੂਪ ਸ਼ੁਰੂ ਕੀਤਾ ਗਿਆ, ਤੁਹਾਨੂੰ ਕੀ ਲੱਗਦਾ ਵੀ ਜਿਹੜੀ ਸੰਗਤਾਂ ਨੇ ਦੁਬਾਰਾ ਇਸ ਮੋਰਚੇ ਦੇ ਨਾਲ ਜੁੜਨਗੀਆਂ? ਦੇਖੋ ਜੀ, ਇਹ ਤੇ ਹੁਣ ਵੀ ਦੋ ਪਾਰਟ ਬਣ ਗਏ ਨੇ ਮੈਂ ਸਮਝਦਾ। ਇੱਕ ਤਾਂ ਜਿਹੜਾ ਪੁਰਾਣਾ ਮੋਰਚੇ ਦੇ ਆਗੂ ਨੇ ਜਿਵੇਂ ਭਾਈ ਧਿਆਨ ਸਿੰਘ ਮੰਡ ਹੋਰੀ ਨੇ ਜਾਂ ਹੋਰ ਨੇ ਉਹਨਾਂ ਦੇ ਨਾਲ ਦੇ, ਉਹ ਲੋਕ ਨੇ ਮੋਰਚਾ ਸ਼ੁਰੂ ਕਰ ਰਹੇ ਨੇ ਦੁਬਾਰਾ। ਇੱਕ ਦੂਜੇ ਪਾਸੇ ਜਥੇਦਾਰ ਅਕਾਲ ਤਖਤ ਸਾਹਿਬ ਜਥੇਦਾਰ ਹਵਾਰਾ ਜੀ ਨੇ ਇੱਕ ਕਮੇਟੀ ਬਣਾਈ ਹੈ, 21 ਮੈਂਬਰੀ ਕਮੇਟੀ ਬਣਾਈ ਹੈ, ਉਹਨਾਂ ਵੱਲੋਂ ਵੀ ਇਹ ਮੋਰਚਾ ਸ਼ੁਰੂ ਕੀਤਾ ਜਾ ਰਿਹਾ ਹੈ। ਤੇ ਉਹ ਵੀ ਇਹ ਦੱਸ ਰਹੇ ਨੇ ਕਿ ਅਸੀਂ ਜਿਹੜਾ ਬਰਗਾੜੀ ਮੋਰਚੇ ਦਾ ਦੂਜਾ ਪੜਾਅ ਸ਼ੁਰੂ ਕਰ ਰਹੇ ਹਾਂ ਤੇ ਦੋਨੋਂ ਜਿਹੜੀ ਧੀਰਾਂ ਲੱਗੀਆਂ ਹੋਈਆਂ ਨੇ, ਸੋ ਅਸੀਂ ਤਾਂ ਚਾਹੁੰਦੇ ਹਾਂ ਵੀ ਕੋਈ ਵੀ ਧੀਰ ਹੈ ਜਿਹੜੀ ਕੌਮ ਦੀ ਪ੍ਰਾਪਤੀ ਵੱਲ ਵਧੇ ਤੇ ਪੰਥ ਦੇ ਹਿੱਤਾਂ ਵੱਲ ਆਵੇ ਤੇ ਕੁਛ ਨਾ ਕੁਛ ਕੌਮ ਨੂੰ ਆਉਟਪੁੱਟ ਹੋਵੇ, ਸਿਰਫ ਗੱਲਾਂ ਨਾ ਹੋਣ, ਕੌਮ ਦੀ ਜਿਹੜੀ ਐਨਰਜੀ ਉਹ ਵੇਸਟ ਨਾ ਹੋਵੇ, ਕੌਮ ਦੇ ਨਾਲ ਗਦਾਰੀ ਨਾ ਹੋਵੇ, ਧੋਖਾ ਨਾ ਹੋਵੇ। ਦੇਖਿਆ ਜਾਵੇ ਤਾਂ ਜਦੋਂ ਬਰਗਾੜੀ ਮੋਰਚਾ ਸ਼ੁਰੂ ਹੋਇਆ ਸੀ ਉਦੋਂ ਧਿਆਨ ਸਿੰਘ ਮੰਡ ਤੇ ਦਾਦੂਵਾਲ ਜਥੇਦਾਰ ਦਾਦੂਵਾਲ ਸਿੰਘ ਵੱਲੋਂ ਇਕੱਠਿਆਂ ਵੱਲੋਂ ਕੀਤਾ ਗਿਆ ਸੀ, ਪਰ ਉਹਨਾਂ ਵੱਲੋਂ ਮੋਰਚਾ ਚੱਕਣ ਤੋਂ ਬਾਅਦ ਇਹਨਾਂ ਦੋਹਾਂ ਵਿੱਚ ਦੋਨੋਂ ਜਥੇਦਾਰਾਂ ਵਿੱਚ ਕੜਵਾਹਟ ਆ ਗਈ। ਜੀ ਜੀ ਜੀ, ਤੇ ਹੁਣ ਤੁਸੀਂ ਇਹਨਾਂ ਤੇ ਕੀ ਕਹਿਣਾ ਚਾਹੁੰਦੇ ਹੋ? ਦੇਖੋ ਜੀ, ਇਹ ਤਾਂ ਦੋਨਾਂ ਵੱਲੋਂ ਬਿਲਕੁਲ ਇਕੱਠਿਆਂ ਮੋਰਚਾ ਸ਼ੁਰੂ ਕੀਤਾ ਗਿਆ ਸੀ, ਪਰ ਬਾਅਦ ਦੇ ਵਿੱਚ ਜਦੋਂ ਮੋਰਚਾ ਇਹਨਾਂ ਨੇ ਖਤਮ ਕੀਤਾ ਗਿਆ ਜਥੇਦਾਰ ਮੰਡ ਵੱਲੋਂ, ਉਹ ਤੋਂ ਅਗਲੇ ਦਿਨੇ ਭਾਈ ਬਲਜੀਤ ਸਿੰਘ ਦਾਦੂਵਾਲ ਜੀ ਦਾ ਬਿਆਨ ਆ ਗਿਆ ਸੀ ਕਿ ਮੇਰੀ ਇਹਦੇ ਮੋਰਚੇ ਨਾਲ ਸਹਿਮਤੀ ਨਾਲ ਨੀ ਸਮਾਪਤੀ ਹੋਈ ਤੇ ਨਾ ਹੀ ਸੰਗਤ ਦੀ ਸਹਿਮਤੀ ਹੋਈ ਹੈ, ਸੋ ਮੈਂ ਇਸ ਮੋਰਚੇ ਦੀ ਸਮਾਪਤੀ ਦਾ ਵਿਰੋਧ ਕਰਦਾ ਕਿਉਂਕਿ ਮੇਰੀ ਇਹਦੇ ਚ ਸਹਿਮਤੀ ਨੀ ਲਈ ਗਈ। ਜੀ ਸਰਕਾਰ ਨੇ, ਜਸਵਿੰਦਰ ਜੀ ਸਰਕਾਰ ਨੇ ਤਾਂ ਪਹਿਲਾਂ ਵੀ ਮਤਲਬ ਬਰਗਾੜੀ ਮੋਰਚਾ ਚੁਕਾਉਣ ਤੋਂ ਪਹਿਲਾਂ ਉਹਨਾਂ ਨੇ ਮੰਗਾਂ ਮੰਗਣ ਦੀ ਗੱਲ ਕਹੀ ਸੀ, ਪਰ ਮੰਗਾਂ ਪਹਿਲਾਂ ਵੀ ਨੀ ਮੰਨੀਆਂ ਗਈਆਂ, ਕੀ ਹੁਣ ਦੁਬਾਰਾ ਮੰਗਾਂ ਜਿਹੜੇ ਦੁਬਾਰਾ ਰੱਖੀਆਂ ਗਈਆਂ ਨੇ ਮੰਗਾਂ, ਕੀ ਹੁਣ ਉਹ ਮੰਨੀਆਂ ਜਾਣਗੀਆਂ ਸਰਕਾਰ ਵੱਲੋਂ? ਦੇਖੋ ਜੀ, ਜਿਹੜੇ ਸਰਕਾਰ ਦੇ ਅੱਗੇ ਮੋਰਚੇ ਲੱਗਦੇ ਨੇ, ਧਰਨੇ ਲੱਗਦੇ ਨੇ, ਪ੍ਰਦਰਸ਼ਨ ਹੁੰਦੇ ਨੇ, ਉਹ ਮੰਗਾਂ ਮਨਾਉਣ ਲਈ ਲੱਗਦੇ ਨੇ, ਤੇ ਇਹ ਜਿਹੜੀ ਮੰਗਾਂ ਨੇ ਕਦੋਂ ਮੰਗੀ ਜਾਣੀਆਂ ਨੇ, ਅੱਜ ਮੰਨੀ ਜਾਣ ਕੱਲ ਮੰਨੀ ਜਾਣ, ਇਹਦੇ ਲਈ ਇੱਕ ਲੰਮੇ ਸੰਘਰਸ਼ ਦੀ ਲੋੜ ਹੁੰਦੀ ਹੈ। ਜਦੋਂ ਉਹ ਸੰਘਰਸ਼ ਇੱਕ ਵੱਡੇ ਰੂਪ ਧਾਰਨ ਕਰ ਲੈਂਦਾ ਤੇ ਮੰਗਾਂ ਵੀ ਮੰਨੀ ਜਾਂਦੀਆਂ ਨੇ ਤੇ ਸਰਕਾਰਾਂ ਤੋਕੇ ਵੀ ਕੋਲ ਆਉਂਦੀਆਂ ਨੇ, ਸੋ ਮੈਂ ਸਮਝਦਾ ਵੀ ਜਦੋਂ ਤੱਕ ਸੰਘਰਸ਼ ਵੱਡਾ ਨਹੀਂ ਹੁੰਦਾ ਉਦੋਂ ਤੱਕ ਕੋਈ ਵੱਡੀ ਪ੍ਰਾਪਤੀ ਹੋਣ ਦੀ ਉਮੀਦ ਨਹੀਂ ਹੈ। ਜੀ ਬਹੁਤ ਬਹੁਤ ਧੰਨਵਾਦ ਜਸਵਿੰਦਰ ਸਿੰਘ ਜੀ। ਜੀ ਮੈਂ ਵੀ ਆਪ ਜੀ ਦੀ ਟੀਮ ਦਾ, ਚੈਨਲ ਪੰਜਾਬ ਦੀ ਤੇ ਸਮੁੱਚੇ ਜਿਹੜੀ ਸਿੱਖ ਸੰਗਤ ਹੈ ਉਹਨਾਂ ਦਾ ਧੰਨਵਾਦ ਕਰਦਾ। ਇਹ ਸਨ ਯੂਨਾਈਟਿਡ ਸਿੱਖ ਪਾਰਟੀ ਦੇ ਪ੍ਰਧਾਨ ਭਾਈ ਜਸਵਿੰਦਰ ਸਿੰਘ ਜੀ, ਜਿਨ੍ਹਾਂ ਨੇ ਆਪਣੇ ਵਿਚਾਰ ਚੈਨਲ ਪੰਜਾਬ ਦੇ ਨਾਲ ਸਾਂਝੇ ਕੀਤੇ ਨੇ। ਸਾਡੀ ਲੇਟੈਸਟ ਖਬਰ ਨੂੰ ਸਭ ਤੋਂ ਪਹਿਲਾਂ ਵੇਖਣ ਲਈ ਸਾਡੇ ਚੈਨਲ ਪੰਜਾਬ ਨੂੰ ਕਰੋ ਸਬਸਕ੍ਰਾਈਬ ਤੇ ਨੋਟੀਫਿਕੇਸ਼ਨ ਲਈ ਦਬਾਓ ਬੈਲ ਦਾ ਬਟਨ।